ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਜੇ ਸਪਰੇ ਪੰਪ ਦੀ ਟੈਂਕੀ ਕਈ ਵਾਰਾਂ ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਜੇ ਸਪਰੇ ਪੰਪ ਦੀ ਟੈਂਕੀ ਕਈ ਵਾਰਾਂ ਜ਼ਿਆਦਾ ਜੰਗਾਲ ਪੈ ਕੇ ਪੁਰਾਣੀ ਹੋ ਕੇ ਖੁੱਲ੍ਹਦੀ ਨਹੀਂ ਆਵੇ, ਆਪਾਂ ਖੋਲ ਰਹੇ ਹਾਂ, ਇਹ ਖੁੱਲ੍ਹ ਨਹੀਂ ਰਹੀ ਅਤੇ ਇਸ ਨੂੰ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਖੋਲ੍ਹਣਾ ਹੈ ਅਤੇ ਟੈਂਕੀ ਨੂੰ ਆਪਾਂ ਕਿਵੇਂ ਬਚਾ ਸਕਦੇ ਹਾਂ ਟੁੱਟਣ ਤੋਂ, ਅਤੇ ਇਸ ਨੂੰ ਕਿਵੇਂ ਆਪਾਂ ਖੋਲ੍ਹ ਕੇ ਠੀਕ ਕਰ ਸਕਦੇ ਹਾਂ। ਇਹ ਤੁਹਾਨੂੰ ਅੱਜ ਅਸੀਂ ਦਿਖਾਉਂਦੇ ਹਾਂ। ਇਸ ਤਰ੍ਹਾਂ ਨਟ ਦੇ ਉੱਪਰ ਸੁਰਾਖ ਮਾਰ ਲੈਣਾ, ਨਟ ਦੀ ਉੱਪਰਲੀ ਟੋਪੀ ਪੂਰੀ ਤਰ੍ਹਾਂ ਸੁਰਾਖ ਕੱਢ ਦੇਣਾ।
ਇਸ ਤਰ੍ਹਾਂ ਹੀ ਇਹਦੇ ਵਿੱਚੋਂ ਸੁਰਾਖ ਮਾਰ ਕੇ ਉੱਪਰ ਨਟ ਦੀ ਟੋਪੀ ਵੱਢ ਚੁੱਕੇ ਹਾਂ ਤੇ ਇਸ ਨੂੰ ਹੌਲੀ ਹੌਲੀ ਤੁਸੀਂ ਕਿਸੇ ਚੀਜ਼ ਦੇ ਸਹਾਰੇ ਨਾਲ ਇਸ ਤਰ੍ਹਾਂ ਉੱਪਰੋਂ ਪੱਟ ਸਕਦੇ ਹਾਂ ਤੇ ਇਸ ਨੂੰ ਪੱਟ ਕੇ ਤੁਹਾਡੀ ਟੈਂਕੀ ਬਿਲਕੁਲ ਸੁਰੱਖਿਅਤ ਖੁੱਲ੍ਹ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਟੈਂਕੀ ਬਿਲਕੁਲ ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਅਸੀਂ ਉਸ ਨਟ ਦੇ ਬਾਰੇ 'ਚ ਦੱਸਾਂਗੇ ਵੀ ਇਸ ਨਟ ਨੂੰ ਤੁਸੀਂ ਕਿਵੇਂ ਖੋਲ੍ਹ ਸਕਦੇ ਹਾਂ। ਜ਼ਿਆਦਾਤਰ ਇੰਨੀ ਨਿੱਕੀ ਚਾਬੀ ਨਾ ਮਿਲਣ ਦੇ ਕਾਰਨ ਆਪਾਂ ਇਸ ਨਟ ਨੂੰ ਖੋਲ੍ਹ ਨਹੀਂ ਸਕਦੇ। ਗ੍ਰਾਈਂਡਰ ਨਾਲ ਜਾਂ ਕਟਰ ਨਾਲ ਇਸ ਨੂੰ ਥੋੜ੍ਹਾ ਥੋੜ੍ਹਾ ਰਗੜ ਕੇ ਇਸ ਤਰ੍ਹਾਂ ਪੱਤਰੀ ਦੇ ਵਿੱਚ ਟੱਕ ਪਾ ਕੇ ਤੁਸੀਂ ਚਾਬੀ ਤਿਆਰ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਖੋਲ੍ਹ ਸਕਦੇ ਹਾਂ। ਇਹ ਨਟ ਨਾ ਖੁੱਲ੍ਹਣੇ ਕਰਕੇ ਹੀ ਇਸ ਨੂੰ ਆਪਾਂ ਪੱਟ ਕੇ ਦੇਖਦੇ ਹਾਂ। ਇਸ ਤਰ੍ਹਾਂ ਤੁਸੀਂ ਪੱਟ ਸਕਦੇ ਹਾਂ। ਇਸ ਤੋਂ ਬਾਅਦ ਤੁਸੀਂ ਇਸ ਦੇ ਉੱਪਰ ਸੱਟ ਲਗਾ ਕੇ ਇਸ ਨੂੰ ਕੁੱਟ ਕੇ ਖੋਲ੍ਹ ਸਕਦੇ ਹਾਂ ਪਾਣੀ ਦੇ ਵਿੱਚ ਰੱਖ ਕੇ। ਅਤੇ ਉਸ ਤੋਂ ਬਾਅਦ ਇਹ ਪਿੱਤਲ ਦਾ ਢਿੰਬਰੀ ਹੈ ਜੋ ਪਿੱਤਲ ਦੀ ਇਹਦੇ ਵਿੱਚ ਦੁਬਾਰਾ ਫਿੱਟ ਹੋ ਸਕਦੀ ਹੈ, ਉਹ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਤੁਸੀਂ ਇਸ ਨੂੰ ਦੁਬਾਰਾ ਖੋਲ੍ਹ ਸਕਦੇ ਹੋ। ਇਹ ਨਟ ਖੁੱਲ੍ਹ ਚੁੱਕਿਆ। ਜ਼ਿਆਦਾਤਰ ਨਟ ਤਾਂ ਉਸ ਤਰ੍ਹਾਂ ਲੱਗੇ ਲਗਾਏ ਹੀ ਖੁੱਲ੍ਹ ਜਾਂਦੇ ਆ, ਪਰ ਕੋਈ ਇੱਦਾਂ ਦੇ ਹੋਣ ਜੋ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ। ਹੁਣ ਤੁਸੀਂ ਦੁਬਾਰਾ ਤੁਹਾਨੂੰ ਫਿੱਟ ਕਰਕੇ ਦਿਖਾਵਾਂਗੇ ਉਸ ਦੇ ਵਿੱਚ। ਤੁਸੀਂ ਇਸ ਦੇ ਵਿੱਚ ਫੈਵੀਕਵਿਕ ਲਗਾ ਲੈਣੀ ਹੈ, ਥੋੜ੍ਹੀ ਅੰਦਰ ਇਸ ਦੇ ਫੈਵੀਕਵਿਕ ਪਾ ਕੇ ਇਸ ਨੂੰ ਟਿੰਬਰੀ ਨੂੰ ਤੁਸੀਂ ਦੁਬਾਰਾ ਫਿੱਟ ਕਰ ਦੇਣਾ। ਇਹ ਨਟ ਦੁਬਾਰਾ ਤੋਂ ਫਿੱਟ ਹੋ ਚੁੱਕਿਆ ਹੈ। ਹੁਣ ਤੋਂ ਤੁਹਾਨੂੰ ਅਸੀਂ ਟੈਂਕੀ ਦੁਆਰਾ ਕੱਸ ਕੇ ਦਿਖਾ ਰਹੇ ਹਾਂ। ਹੁਣ ਅਸੀਂ ਤੁਹਾਨੂੰ ਟੈਂਕੀ ਕੱਸ ਕੇ ਦਿਖਾਵਾਂਗੇ। ਇਹ ਤੁਸੀਂ ਨਵਾਂ ਲਗਾ ਸਕਦੇ ਹੋ।
ਇਹ ਤੁਹਾਡੀ ਟੈਂਕੀ ਬਿਲਕੁਲ ਤਿਆਰ ਹੈ ਜੀ। ਤੁਸੀਂ ਇਸ ਤਰ੍ਹਾਂ ਇਹਨੂੰ ਠੀਕ ਕਰ ਸਕਦੇ ਹੋ।